ਸਤਿ ਸ੍ਰੀ ਅਕਾਲ एवरीवन ਕਹਿ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਰ ਤੂੰ ਕੀ ਡਰਿੰਕ ਕਰਦਾ ਸੀ? orange juice ਹੁਣ ਤੂੰ ਕੀ ਬਣਾਉਣ ਲੱਗਾ ਸੀ? I don't know. You don't know? I will find out at the end what it is. You started making it and you will find out at the end that what you made. ਤੇਰੇ ਦਿਮਾਗ 'ਚ ਨਹੀਂ ਹੈਗਾ ਆਲਰੇਡੀ ਕੋਈ ਪਲਾਨ? ਬਣੀ ਲੱਗ ਰਿਹਾ ਰਾਈਟ ਨਾਓ। What Ekamveer? Then you have a guess what am I making? Do I have a guess that what you are making? Okay, ਪਹਿਲਾਂ ਤੇ ਬਣੀ ਲੱਗਦਾ ਸੀ, ਹੁਣ ਨਹੀਂ ਮੈਨੂੰ ਪਤਾ। Looks like I just make it like a deer. Deer? Yeah, it does look like deer. ਇੱਧਰ ਵੇਟ ਕਰ ਰਿਹਾ ਜੀ ਫੂਡ ਬਣਨ ਦੀ, ਜਦ ਤੱਕ ਕਮਨਵੀਰ ਆਪਣੇ ਇੱਥੇ ਬਲੌਕਸ ਨਾਲ ਟਾਇਲਸ ਨਾਲ ਪਲੇ ਕਰ ਰਹੇ ਹੈ। ਯੂ ਆਰ ਨਾਟ ਹੰਗਰੀ ਯੈਟ? ਜਦ ਤੱਕ ਫੂਡ ਬਣਨਾ ਤਾਂ ਹੰਗਰੀ ਹੋ ਜਾਣਾ ਹੈ। ਤੁਹਾਨੂੰ ਦਿਖਾਈ ਅੱਜ ਅਸੀਂ ਕੀ ਬਣਾ ਰਹੇ ਹਾਂ। ਇੱਥੇ ਲਗਾ ਰਹੀ ਜੀ ਮੈਂ ਦਾਲ ਨੂੰ ਤੜਕਾ। ਇੱਕ ਤੇ ਬਣ ਰਹੀ ਅੱਜ ਦਾਲ। ਇਹ ਲੱਗ ਗਿਆ ਜੀ ਸਾਡੀ ਯੈਲੋ ਦਾਲ ਨੂੰ ਤੜਕਾ, ਤੇ ਹੁਣ ਅਸੀਂ ਇਹਨੂੰ ਥੋੜੀ ਦੇਰ ਕਰਾਂਗੇ ਕੁੱਕ ਐਂਡ ਦੈਨ ਦਾਲ ਹੋ ਜਾਏਗੀ ਰੈਡੀ। ਕਮਨਵੀਰ ਮੈਜਿਕ ਥੋੜੀ ਹੁੰਦਾ, ਕੁੱਕ ਕਰਕੇ ਬਣਦੀ ਹੈ। ਕਮਨਵੀਰ ਕਹਿੰਦਾ ਦੈਨ ਦੇयर इज ਅ ਮੈਜਿਕ ਕਿ ਆਪੀ ਬਣ ਜਾਣੀ ਫਿਰ। ਓਕੇ ਜੀ, ਸਾਡੀ ਯੈਲੋ ਦਾਲ ਤੜਕਾ ਇਜ਼ ਆਲਮੋਸਟ ਰੈਡੀ। ਵਾਟ ਕਮਨਵੀਰ? ਰੂਬੀ ਦੁਨੀਆ's famous? Why are you saying that? ਕਮਨਵੀਰ ਦੀ ਨਾਲ ਨਾਲ ਇੱਧਰ ਕਮੈਂਟਰੀ ਚੱਲ ਰਹੀ ਹੈ। ਕੀ ਕਮਨਵੀਰ? And the videos, I hate videos. Guys, this is my favorite ਦਾਲ। ਮੈਂ ਬਹੁਤ ਬਣਾਉਂਦੀ ਹਾਂ ਯੈਲੋ ਦਾਲ ਤੜਕਾ। ਮੈਂ ਕਿਸੇ ਰੈਸਟੋਰੈਂਟ ਦੇ ਵਿੱਚ ਵੀ ਜਾਵਾਂ ਤਾਂ ਵੀ ਮੈਂ ਇਹੀ ਦਾਲ ਆਰਡਰ ਕਰਦੀ ਹਾਂ। ਆਈ ਲਵ ਯੈਲੋ ਦਾਲ ਤੜਕਾ। ਅੱਜ ਬੱਚਿਆਂ ਦਾ ਮੂਡ ਸੀ ਪਾਸਤਾ ਖਾਣ ਦਾ, ਸੋ ਮੈਂ ਵੈਜੀ ਪਾਸਤਾ ਬਣਾਇਆ ਇਹਨਾਂ ਵਾਸਤੇ। ਬਸ ਪਾਣੀ ਚੁੱਕਾ, ਇਟਸ ਆਲਮੋਸਟ ਰੈਡੀ। ਇੱਧਰ ਤਿਆਰ ਹੋ ਰਿਹਾ ਸਾਡਾ ਮਸਾਲਾ ਚਿਕਨ। ਲਿਆ ਜੀ ਇੱਧਰ ਪਾਲਕ ਪਨੀਰ। ਕਮਵੀਰ ਦੀ ਜੀ ਸਾਕਰ ਪ੍ਰੈਕਟਿਸ ਜਿਹੜੀ ਆ ਉਹ ਕੈਂਸਲ ਹੋ ਗਈ ਹੈ ਬਿਕਾਜ਼ ਆਫ ਦ ਰੇਨ, ਸੋ ਇਹ ਘਰ ਹੀ ਹੁਣ ਲੱਤਾਂ ਬਾਹਾਂ ਮਾਰਨ ਲੱਗੇ ਆ। ਇੱਧਰ ਮੈਂ ਗਾਜਰਾਂ ਕੱਟ ਰਹੀ ਹਾਂ ਜੀ, ਆਲੂ ਗਾਜਰਾਂ ਮਟਰ ਬਣਾਉਣ ਵਾਸਤੇ। ਕਮਨਵੀਰ ਦੀ ਅਨਦਰ ਫੇਵਰੇਟ ਸਬਜ਼ੀ। ਫਿਰ ਜੀ ਅਗੇਨ ਕਮਨਵੀਰ ਦਾ ਸਪੈਸ਼ਲ ਡੇ ਆ। ਜਿਨ੍ਹਾਂ ਦੀ ਗੇਮ ਨਹੀਂ ਹੈਗੀ ਤੇ ਘਰ ਹੀ ਇਹ ਖਾਣਾ ਉਹ ਖਾਣਾ, ਤੇ ਇਹਨਾਂ ਵਾਸਤੇ ਸਭ ਕੁਝ ਬਣ ਰਿਹਾ। ਅੱਜ ਬਾਰਿਸ਼ ਦਾ ਮੌਸਮ ਹੈ ਤੇ ਘਰ ਹੀ ਕੁਕਿੰਗ ਹੋ ਰਹੀ ਹੈ। ਅੱਜ ਆਪਾਂ ਚੈਰੀਜ਼ ਲੈ ਕੇ ਆਏ ਆ ਤੁਹਾਡੇ ਵਾਸਤੇ। ਆਈ ਹੈ ਜੀ ਏਕਮਵੀਰ ਵਾਸਤੇ। ਏਕਮਵੀਰ ਦੀ ਫੇਵਰੇਟ ਫਿਸ਼ ਸੈਮਨ। ਏਕਮਵੀਰ ਲਵਸ ਟੂ ਈਟ ਸੈਮਨ ਫਿਸ਼। ਏਕਮਵੀਰ ਦੀ ਫੇਵਰੇਟ ਬ੍ਰੈਡ ਹੈ ਪੈਗਮੈਂਟਸ ਤੋਂ, ਜਿਹੜੀ ਏਕਮਵੀਰ ਸਵੇਰੇ ਬ੍ਰੇਕਫਾਸਟ ਵਿੱਚ ਆਮਲੇਟ ਦੇ ਨਾਲ ਖਾਂਦਾ। ਸਟਾਪ ਇਟ, ਵਾਟ ਆਰ ਯੂ ਡੂਇੰਗ? ਨਾ ਕਮਨਵੀਰ ਮੈਨੂੰ ਚੱਕਣ ਦੀ ਕੋਸ਼ਿਸ਼ ਕਰਦਾ ਪਿਆ ਤੇ ਕਮਨਵੀਰ ਨੇ ਮੈਨੂੰ ਸੁੱਟ ਦੇਣਾ। ਕਮਨਵੀਰ ਸਟਾਪ ਇਟ ਪਲੀਜ਼। ਇੱਧਰ ਆਲੂ ਗਾਜਰਾਂ ਮਟਰ। ਕਮਨਵੀਰ ਤੇਰੇ ਆਲੂ ਗਾਜਰਾਂ ਮਟਰ ਬਣ ਗਏ ਇੱਧਰ। ਏਕਮਵੀਰ ਮੈਂ ਲਿਆਉਣ ਲੱਗੀ ਹੋਰ ਫਿਸ਼। ਇੱਕ ਮਿੰਟ। ਕਮਨਵੀਰ ਯੂ ਲਾਈਕ ਯੂਰ ਆਲੂ ਗਾਜਰਾਂ ਮਟਰ? Yeah, Ekamveer loves to eat aloo gajra matar. Ekamveer? We promise we will
off when you say it. Listen on to you command. So on, do you want to pick it up or let us play video games? One percent, please. Let's play video games. Do they pick up? Kavan ਕਹਿੰਦਾ do you want me to pick up? Do they pick up? No, I don't want you to pick me up. No. Then ਫਿਰ ਇਹਦਾ ਮਤਲਬ ਇਹ ਨਹੀਂ ਤੂੰ ਵੀਡੀਓ ਗੇਮਸ ਖੇਡ ਸਕਦਾ ਹੈ। we turn it off when you say. We promise. ਆਹੋ ਤੂੰ ਹੁਣ ਬੜੇ ਹੱਥ ਜੋੜਦਾ ਬਾਅਦ ਚ ਲਿਸਨ ਨਹੀਂ ਕਰਦਾ। Oh, what if I promise you we'll be fired? ਕੌਣ ਵੀਰ ਤੂੰ ਨਾ ਬੜੀਆਂ ਝੂਠੀਆਂ ਗੱਲਾਂ ਕਰਦਾ ਹੈ। No, I promise. That's actually true. ਕੌਣ ਵੀਰ ਪਾਪਾ ਨੂੰ ਪਿਕ ਕਰਦਾ ਪਿਆ। ਚੱਪਲਾਂ ਤੋੜ ਗਈ ਇੱਧਰ ਦੋ ਪਹਿਲਵਾਨ ਲੜਨ ਲੱਗੇ ਆ ਖਾ ਪੀ ਕੇ ਮੱਛੀ ਖਾ ਕੇ ਤੇ ਹੁਣ ਆਪਣੀ ਤਾਕਤ ਦਿਖਾਉਣ ਲੱਗੇ ਆ। Can I arm wrestle you, Papa? I want to arm wrestle you. Papa, can I arm wrestle you? Wait, three. Okay, wait for Papa. Don't stop. 3, 2, 1, go. I can get Papa down. Yay! ਪਾਪਾ ਨੇ ਤਾਂ ਕਿੰਨੀ ਫਿਸ਼ ਖਾਦੀ ਹੈ। I think Papa not. ਹੱਥ ਨਾ ਤੋੜ ਦਿਓ। I'm strong? No, you use this. Okay, come on. Why don't you do it? You promise to listen all my commands? They're not coming from. Kavan ਵੀਰ Please, bye everybody. Please like our video. Comment down below if you want to see another video tomorrow. Yeah, guys, comment below if you want to see another video tomorrow, right, Kavanveer? Yeah. So please do like the video and don't forget to share. Bye bye, everyone.